ਤਾਂ ਸਕਿਨ ਥੋੜੀ ਠੀਕ ਹੋਈ ਹੈ, ਮਤਲਬ ਹੁਣ ਤਾਂ ਬਹੁਤ ਸੋਹਣੀ ਹੋਈ ਪਈ ਹੈ ਸਕਿਨ। ਹਾਂ ਇਸ ਤਾਂ ਮੇਕਅਪ ਨਾ ਫਿਰ ਟਿਕਦਾ ਵਾ ਜੀ, ਸਕਿਨ ਸੋਹਣੀ, ਸਕਿਨ ਨਹੀਂ ਸੋਹਣੀ ਹੋਊਗੀ ਫਟ ਜਾਣਾ ਉਹਨੇ। ਔਰ ਤੁਹਾਡੇ ਵੀ ਉਦੋਂ ਸਕਰਬ ਕੀਤਾ, ਅੱਜ ਵੀ ਮੈਨੂੰ ਲੱਗਦਾ ਕਰਕੇ ਆਏ ਹਾਂ ਕਰਕੇ ਮੇਕਅਪ ਸੋਹਣਾ ਹੋਊਗਾ ਕਿਉਂਕਿ ਡੈਡ ਸਕਿਨ ਕੱਢਤੀ ਨਾ। ਡੈਡ ਸਕਿਨ ਰਹੂਗੀ ਫਿਰ ਉਹ ਮੇਕਅਪ ਸੈੱਟ ਨਹੀਂ ਬਣਾਉਣਾ। ज़्यादा से तो फिर सारा ਕਲਿਪਸ ਪਏ ਨੇ ਜਿਹੜੇ ਮੈਂ ਕੱਲ ਕਹਿ ਰਹੀ ਸੀ ਨਾ, ਉਹਦੇ ਵਿੱਚੋਂ 3-4 ਜਿਹੜੇ ਮੈਚਿੰਗ ਨੇ ਪਿੰਕ ਜਿਹੇ ਨਹੀਂ ਰਬਰ ਬੈਂਡ ਲੱਗ ਡੱਬੀ ਚ ਪਲਾਸਟਿਕ ਦੀ। ਮੈਨੂੰ ਬਹੁਤ ਅੱਛਾ ਲੱਗਿਆ ਮੇਕਅਪ ਤੇ ਹੇਅਰ ਵੀ, ਮਤਲਬ ਪਹਿਲੀ ਵਾਰੀ ਐਵੇਂ ਹੋਇਆ ਕਿ ਮੈਨੂੰ ਲੱਗ ਰਿਹਾ ਕਿ ਮੈਂ ਹੀ ਆ ਵਿਦ ਨੈਚੁਰਲ ਲੁੱਕ। ਹਾਈਲੀ ਰਿਕਮੈਂਡ। ਹਾਂ, ਹੇਅਰ ਡੂ ਬਹੁਤ ਹਾਈਲੀ ਰਿਕਮੈਂਡ। थैंक यू।